अज गल करांगे कैनेडा स्टडी वीजे दी। हमेशा कोशिश रहिंदी है जो रीसेंट अप्रूवल्स स्टूडेंट नूं आउंदियां ने उन्हां दी डिटेल तुहाडे तक पहुँचाई जा सके, किद्दां दी एप्लीकेशनां सन, किद्दां दा प्रोसैसिंग टाइम, सारा दा सारा जिहड़ा उह स्टूडेंट दी प्रोफाइल दे रिलेटड जिहड़ा ब्यौरा हैगा उह तुहाडे तक असीं लैके आउणी है। अज टोटल जिहड़ियां अप्रूवल्स आईआं ने 9 पासपोर्ट रिक्वेस्ट जिहड़ियां स्टूडेंट नूं आईआं ने, उन्हां दे विचों 5 स्टडी वीजे दीआं पासपोर्ट रिक्वेस्ट ने, 2 स्पाउस ओपन वर्क परमिट दीआं एप्लीकेशन सन, एंड 2 विजिटर वीजा जो कि 6 दिनों के विच ही एप्लीकेंट नूं वीजा रिसीव हुए। सो अगर आपां गल करिए स्टूडेंट वीजा की, तो स्टूडेंट वीजा दीआं टोटल 7 एप्लीकेशन ने जिहड़ियां अप्रूव हुई ने। पहली जिहड़ी एप्लीकेशन है वह आदित्य भारद्वाज की है, अभिदीप भारद्वाज जो कि हंडाया बरनाला के रहने वाले ने। उन्हां दी ओरिजिनल पासपोर्ट रिक्वेस्ट तुहाडे सामने मैं कर रहा। अभिदीप भारद्वाज की एप्लीकेशन जो कि बैचलर ऑफ फिशरी की है, फिशरी साइंस 2021 कंप्लीट है, 7 नॉट लैस दैन 6 बैंड सन। सो फिशरी का कोर्स किया स्टूडेंट ने, एंड फिशरी के रिलेटड जिहड़ा डिप्लोमा प्रोग्राम या पोस्ट ग्रेजुएट डिप्लोमा लभना कैनेडा दे विच बहुत मुश्किल सी। टोटल 2 to 3 इंस्टीट्यूट ने जिहड़े ये प्रोग्राम ऑफर करते हैं जो कि फिशरी के रिलेटड होवे। सो उन्होंने प्रोग्राम ओपन है नहीं है, काफ़ी स्ट्रगल सानू कॉलेज जदों इहदा बच्चे का ऑफर अप्लाई करना सी उदों करनी पई। एट द एंड जिहड़ा फ्लैमिंग कॉलेज के एडवांस वाटर सिस्टम ऑपरेशन मैनेजमेंट का जिहड़ा डिप्लोमा वह भी इसकी प्रीवियस एजुकेशन के रेलेवेंट सीगा, स्टूडेंट का लैंग्वेज का स्कोर चंगा सीगा। एप्लीकेशन इन्हां दी 27 अगस्त नूं सबमिट हुई सी, ते अज जाके स्टूडेंट नूं पासपोर्ट रिक्वेस्ट हुंदी है। सो कई इदां दीआं यूनीक प्रोफाइल्स हुंदीआं जिन्हां दे लई कोर्स दे उपर बहुत होमवर्क करना पैंदा। सो इस स्टूडेंट दा भी जदों ऑफर अप्लाई कीता गया काफ़ी होमवर्क इसकी एप्लीकेशन दे विच कीता गया। उस तो बाद नैक्सट एप्लीकेशन है रॉबिन सिंह दा एड्रैस जो कि श्री मुक्तसर साहब विलेज मल्लन श्री मुक्तसर साहब दे रहण वाले ने। इन्हां दी ओरिजिनल पासपोर्ट रिक्वेस्ट तुसी देख सकते हो। रॉबिन दी प्लस 2 2018 दे विच कीती है, आर्ट्स स्ट्रीम दे नाल बच्चे दी 12th कंप्लीट है। उस तो बाद इन्हां दा एज ए ऑफिस एग्जीक्यूटिव एक्सपीरियंस आ, ऑफिस एडमिन एग्जीक्यूटिव शेरिडन दे विच ही इन्हां दा जिहड़ा प्रोग्राम है। बच्चे दी पीटी कीती है 65 जिहड़ा पीटी दा स्कोर है। एप्लीकेशन जिहड़ी 23 सितंबर नूं सबमिट हुंदी है, तां 7 अक्तूबर नूं जिहड़ी इन्हां नूं ओरिजिनल पासपोर्ट रिक्वेस्ट हुंदी है। पीटीई दा रिजल्ट हमेशा कहने आ भी जल्दी भी आ रहा एंड चंगा भी आ रहा, 14 दिनां दे विच स्टूडेंट नूं ओरिजिनल पासपोर्ट रिक्वेस्ट कैनेडा स्टडी वीजा दी रिसीव हुई है। सो स्टिल पीटीई वाले स्टूडेंट जिहड़े पीटीई कर रहे ने जां जिन्हां दी कीती भी है, पीटीई नूं लैके बड़ियां अफवाहां, चंगा माड़ा दौर चलदा रहिंदा, कदे पीटीई दी एडवर्टाइजमेंट पूरे ਜ਼ੋਰਾਂ 'ਤੇ ਹੁੰਦੀ ਆ ਵੀ ਡਿਸੀਜ਼ਨ ਆ ਰਹੇ ਆ ਚੰਗੇ ਆ ਰਹੇ, ਅਤੇ ਕਦੇ ਵਾਰ ਇੱਕੇਦਮ ਹੀ ਬੱਚਿਆਂ ਦਾ ਮੋਰਾਲ ਜਿਹੜਾ ਉਹ ਡਾਊਨ ਕਰ ਦਿੱਤਾ ਜਾਂਦਾ। ਸੋ ਇੱਦਾਂ ਦਾ ਕੋਈ ਨਹੀਂ ਹੈ, ਪੀ ਟੀ ਦਾ ਜਿਹੜਾ ਸਕਸੈਸ ਰੇਟ ਆ ਬਹੁਤ ਚੰਗਾ, ਐਂਡ ਡਿਸੀਜ਼ਨ ਵੀ ਜਿਹੜੇ ਬਹੁਤ ਚੰਗੇ ਆ ਰਹੇ ਨੇ। ਨੈਕਸਟ ਐਪਲੀਕੇਸ਼ਨ ਮਨਪ੍ਰੀਤ ਕੌਰ ਦੀ ਹੈ, ਮਨਪ੍ਰੀਤ ਕੌਰ ਜੋ ਕਿ ਵਿਲੇਜ ਫੁੱਲੂ ਖੇੜਾ ਤਹਿਸੀਲ ਮਲੋਟ ਸ਼੍ਰੀ ਮੁਕਤਸਰ ਸਾਹਿਬ ਦੇ ਰਹਿਣ ਵਾਲੇ ਨੇ। ਮਨਪ੍ਰੀਤ ਦੀ ਜਿਹੜੀ ਓਰਿਜਨਲ ਪਾਸਪੋਰਟ ਰਿਕੁਐਸਟ ਤੁਸੀਂ ਦੇਖ ਸਕਦੇ ਹੋ, ਕਿਤਨਾ ਕਿਤੇ ਮਨਪ੍ਰੀਤ ਦੀ ਜਿਹੜੀ ਐਪਲੀਕੇਸ਼ਨ ਹੈ ਬੀ ਏ ਜਨਰਲ ਕੀਤੀ ਵੀ ਹੈ 2018 ਦੇ ਵਿੱਚ, ਕਿਉਂਕਿ ਬੀ ਏ ਕੀਤੀ ਹੈ, ਬੀ ਏ ਵਾਲੇ ਸਟੂਡੈਂਟ ਦੇ ਲਈ ਜਿਹੜਾ ਸਭ ਤੋਂ ਬੈਸਟ ਕੋਰਸ ਮੰਨਿਆ ਗਿਆ ਜਾਂ ਜਿਸ ਦੇ ਵਿੱਚ ਡਿਸੀਜ਼ਨ ਆਉਂਦਾ ਉਹ ਐੱਚ ਆਰ ਐੱਮ ਦਾ ਹੀ ਹੈ। ਜੋਰਜੀਅਨ ਕੋਲੇਜ ਦੇ ਵਿੱਚ ਹਿਊਮਨ ਰਿਸੋਰਸ ਮੈਨੇਜਮੈਂਟ ਦੇ ਵਿੱਚ ਬੱਚਾ ਜਾ ਰਿਹਾ। July 22 ਨੂੰ ਐਪਲੀਕੇਸ਼ਨ ਸਬਮਿਟ ਹੋਈ ਹੈ, 6.5 ਨੋਟ ਲੈਸ ਦੈਨ 6 ਸਟੂਡੈਂਟ ਦਾ ਸਕੋਰ ਹੈ। ਨੈਕਸਟ ਐਪਲੀਕੇਸ਼ਨ ਗੁਰਪ੍ਰੀਤ ਕੌਰ ਦੀ ਹੈ, ਗੁਰਪ੍ਰੀਤ ਵਿਲੇਜ ਫਤੂਈ ਵਾਲਾ ਤਹਿਸੀਲ ਮਲੋਟ ਸ਼੍ਰੀ ਮੁਕਤਸਰ ਸਾਹਿਬ ਦੇ ਰਹਿਣ ਵਾਲੇ ਨੇ। ਇਹਨਾਂ ਦੀ ਓਰਿਜਿਨਲ ਪਾਸਪੋਰਟ ਰਿਕੁਐਸਟ ਤੁਸੀਂ ਦੇਖ ਸਕਦੇ ਹੋ ਗੁਰਪ੍ਰੀਤ ਦੀ। ਐਜੂਕੇਸ਼ਨ ਬੈਕਗ੍ਰਾਊਂਡ ਦੀ ਗੱਲ ਕਰੀਏ ਤਾਂ ਇਹਨਾਂ ਨੇ ਬੀ ਏ 2019 ਦੇ ਵਿੱਚ ਕੀਤੀ ਆ। ਅਗੇਨ ਹੁਣ ਗੁਰਪ੍ਰੀਤ ਦੀ ਐਪਲੀਕੇਸ਼ਨ ਦੀ ਅਗਰ ਗੱਲ ਕਰੀਏ, ਇਸਦੇ 6 ਈਚ ਓਵਰਆਲ 6 ਬੈਂਡ ਸਨ। ਹੁਣ ਬਹੁਤ ਸਾਰੇ ਸਟੂਡੈਂਟ ਜਿਨ੍ਹਾਂ ਦੇ ਬੈਚਲਰ ਜਾਂ ਮਾਸਟਰ ਤੋਂ ਬਾਅਦ 6 ਈਚ ਓਵਰਆਲ 6 ਆ, ਅਤੇ ਕਿਤੇ ਨਾ ਕਿਤੇ ਉਹਨਾਂ ਨੂੰ ਜਿਹੜਾ ਡੀਮੋਟੀਵੇਟ ਕੀਤਾ ਜਾਂਦਾ ਵੀ ਤੁਸੀਂ 6.5 ਲੈ ਲਓ, ਇੱਦਾਂ ਹੋਊਗਾ ਤੁਹਾਡਾ ਵੀਜ਼ਾ। ਦੇਖੋ ਅਗਰ ਸਟੂਡੈਂਟ 6.5 ਬੈਂਡ ਲੈ ਸਕਦਾ ਤਾਂ ਉਸਦੇ ਵਿੱਚ ਸਟੂਡੈਂਟ ਦਾ ਬਹੁਤ ਫਾਇਦਾ, ਬਟ
ਕਿਸੇ ਨਾ ਕਿਸੇ ਰੀਜ਼ਨ ਕਰਕੇ ਅਗਰ ਤੁਸੀਂ 4-5 ਅਟੈਂਪਟ ਆਲਰੇਡੀ ਕਰ ਚੁੱਕੇ ਹੋ, ਤੁਹਾਡਾ 6-3 'ਚ ਓਵਰਆਲ 6 ਸਕੋਰ ਰਹਿੰਦਾ, ਤਾਂ ਵੀ ਘਬਰਾਉਣ ਦੀ ਜ਼ਰੂਰਤ ਨਹੀਂ। ਫਸਟ ਆਫ ਆਲ ਤਾਂ ਤੁਸੀਂ STS ਕੈਟਾਗਰੀ ਦੇ ਵਿੱਚ ਐਲੀਜੀਬਲ ਹੋ ਕਿਉਂਕਿ 6 each ਓਵਰਆਲ 6 ਤੁਹਾਡੇ ਬੈਂਡ ਨੇ। ਉਸ ਤੋਂ ਬਾਅਦ ਕਾਲਜ ਉੱਦਾਂ ਦਾ ਲੱਭੋ, ਕਿਉਂਕਿ ਆਫਟਰ ਬੈਚਲਰ ਤੁਸੀਂ ਪੋਸਟ ਗ੍ਰੈਜੂਏਟ ਡਿਪਲੋਮੇ ਦੇ ਵਿੱਚ ਐਡਮਿਸ਼ਨ ਲੈਣੀ ਹੈ, ਕੋਈ ਉੱਦਾਂ ਦਾ ਪਬਲਿਕ ਕਾਲਜ ਲੱਭੋ ਜਿਹੜਾ 6 each ਓਵਰਆਲ 6 'ਤੇ ਤੁਹਾਨੂੰ ਪੋਸਟ ਗ੍ਰੈਜੂਏਟ ਡਿਪਲੋਮੇ ਦੇ ਵਿੱਚ ਐਡਮਿਸ਼ਨ ਦੇਵੇ। ਸੋ ਸੈਂਟ ਕਲੇਅਰ ਬੈਸਟ ਆਪਸ਼ਨ ਹੈ ਉਸਦੇ ਲਈ। ਸੈਂਟ ਕਲੇਅਰ ਦੇ ਵਿੱਚ ਅਗੇਨ BA ਵਾਲਾ ਸਟੂਡੈਂਟ ਹੈ ਤਾਂ HRM ਦੇ ਵਿੱਚ ਜਾਏਗਾ, 6 each ਓਵਰਆਲ 6 ਬੈਂਡ ਨੇ। 28 July ਨੂੰ ਐਪਲੀਕੇਸ਼ਨ ਸਬਮਿਟ ਹੋਈ ਹੈ, ਤਾਂ ਉਸ ਤੋਂ ਬਾਅਦ ਬੱਚੇ ਦੀ ਜਿਹੜੀ ਪਾਸਪੋਰਟ ਰਿਕੁਐਸਟ ਉਹਨੂੰ ਸਟੂਡੈਂਟ ਨੂੰ ਮਿਲਦੀ ਹੈ। ਉਸ ਤੋਂ ਬਾਅਦ ਪ੍ਰਭਜੋਤ ਸਿੰਘ ਧਾਲੀਵਾਲ ਹੈ, BPO ਮਾਨ, ਤਹਿਸੀਲ ਜਗਰਾਉਂ, ਲੁਧਿਆਣਾ ਦਾ ਸਟੂਡੈਂਟ ਰਹਿਣ ਵਾਲਾ ਸਟੂਡੈਂਟ ਦੀ ਪ੍ਰਭਜੋਤ ਦੀ ਓਰਿਜਿਨਲ ਪਾਸਪੋਰਟ ਰਿਕੁਐਸਟ ਤੁਹਾਡੇ ਸਾਹਮਣੇ ਹੈ। ਐਜੂਕੇਸ਼ਨ ਬੈਕਗਰਾਉਂਡ ਦੀ ਗੱਲ ਕਰੀਏ ਤਾਂ ਪ੍ਰਭਜੋਤ ਨੇ ਕਮਰਸ ਸਟ੍ਰੀਮ ਦੇ 2021 ਦੇ ਵਿੱਚ 12th ਕੀਤੀ ਹੈ, PTE ਕੀਤੀ ਹੈ, ਅਗੇਨ 60% PTE ਦਾ ਸਕੋਰ ਹੈ। ਸੈਂਟ ਕਲੇਅਰ ਕਾਲਜ ਦੇ ਵਿੱਚ ਬਿਜ਼ਨਸ ਦੇ ਵਿੱਚ ਜਾ ਰਿਹਾ। 17 September ਐਪਲੀਕੇਸ਼ਨ ਸਬਮਿਟ ਹੈ, 7 October ਨੂੰ ਓਰਿਜਿਨਲ ਪਾਸਪੋਰਟ ਰਿਕੁਐਸਟ ਸਟੂਡੈਂਟ ਨੂੰ ਆਉਂਦੀ ਹੈ। ਸੋ ਕਿਤੇ ਨਾ ਕਿਤੇ ਜਿਹੜਾ ਦੇਖ ਸਕਦੇ ਹੋ ਅਗੇਨ 13 ਅਤੇ 7 ਜੋ 20 ਦਿਨਾਂ ਦੇ ਵਿੱਚ ਜਿਹੜਾ ਸਟੂਡੈਂਟ ਨੂੰ ਕੈਨੇਡਾ ਦਾ ਸਟੱਡੀ ਵੀਜ਼ਾ ਜਾਂ ਸਟੱਡੀ ਵੀਜ਼ੇ ਦੀ ਪਾਸਪੋਰਟ ਰਿਕੁਐਸਟ ਆਉਂਦੀ ਹੈ। ਅਗੇਨ PTE ਵਾਲੇ ਬੱਚੇ ਜਿਹੜੇ ਰਿਜ਼ਲਟ ਚੰਗਾ ਆ ਰਿਹਾ। ਨੈਕਸਟ ਐਪਲੀਕੇਸ਼ਨ ਹਰਮਨਦੀਪ ਕੌਰ ਹੈ, ਬਲੇਜ ਬੁਰਜ ਹਰੀਕੇ, ਬੰਬੀਹਾ ਭਾਈਕਾ, ਜੈਤੋ ਫਰੀਦਕੋਟ ਦੇ ਰਹਿਣ ਵਾਲੇ ਨੇ। ਓਰਿਜਿਨਲ ਪਾਸਪੋਰਟ ਰਿਕੁਐਸਟ ਸਟੂਡੈਂਟ ਦੀ ਤੁਸੀਂ ਦੇਖ ਸਕਦੇ ਹੋ। ਹਰਮਨਦੀਪ ਦੀ ਐਪਲੀਕੇਸ਼ਨ ਦੀ ਗੱਲ ਕਰੀਏ, ਮਾਸਟਰ ਸਟੂਡੈਂਟ ਨੇ ਕੀਤੀ ਹੈ ਕਮਰਸ ਦੇ ਵਿੱਚ 2016 ਦੇ ਵਿੱਚ, ਫਲੈਮਿੰਗ ਕਾਲਜ ਦੇ ਵਿੱਚ ਗਲੋਬਲ ਬਿਜ਼ਨਸ ਮੈਨੇਜਮੈਂਟ, 7 not less than 6 ਬੱਚੇ ਦਾ ਆਇਲਸ ਦਾ ਸਕੋਰ ਹੈ। July 26 ਨੂੰ ਐਪਲੀਕੇਸ਼ਨ ਸਬਮਿਟ ਹੁੰਦੀ ਹੈ ਅਤੇ ਉਸ ਤੋਂ ਬਾਅਦ ਐਪਲੀਕੇਸ਼ਨ ਅਪਰੂਵ ਹੁੰਦੀ ਹੈ। ਅਗੇਨ ਜਿਹੜੀ ਐਪਲੀਕੇਸ਼ਨ ਆ ਅਰੁਣਦੀਪ ਸਿੰਘ ਦੀ ਹੈ, ਜੋ ਕਿ ਸ਼੍ਰੀ ਗੰਗਾਨਗਰ ਸ਼ੰਕਰ ਕਲੋਨੀ ਦੇ ਰਹਿਣ ਵਾਲੇ ਨੇ। ਅਰੁਣਦੀਪ ਦੀ ਐਪਲੀਕੇਸ਼ਨ ਦੀ ਓਰਿਜਿਨਲ ਪਾਸਪੋਰਟ ਰਿਕੁਐਸਟ ਤੁਸੀਂ ਪਹਿਲਾਂ ਦੇਖੋ। ਸਟੂਡੈਂਟ ਦੀ ਐਜੂਕੇਸ਼ਨ ਬੈਕਗਰਾਉਂਡ ਬਾਰੇ ਗੱਲ ਕਰੀਏ ਤਾਂ ਸਟੂਡੈਂਟ ਦੀ ਕਮਰਸ 2021 ਦੇ ਵਿੱਚ ਕੀਤੀ ਹੈ, 6 each ਓਵਰਆਲ 6 ਬੈਂਡ ਨੇ, ਲਾਅ ਲਿਸਟ ਕਾਲਜ ਬਿਜ਼ਨਸ ਦਾ ਡਿਪਲੋਮਾ। 20 July ਨੂੰ ਐਪਲੀਕੇਸ਼ਨ ਸਬਮਿਟ ਹੁੰਦੀ ਹੈ। ਅਗੇਨ ਐਪਲੀਕੇਸ਼ਨ ਬਰਿੰਦਰ ਸਿੰਘ ਦੀ ਹੈ, ਓਰਿਜਿਨਲ ਪਾਸਪੋਰਟ ਰਿਕੁਐਸਟ, ਸਪਾਊਸ, ਓਪਨ ਵਰਕ ਪਰਮਿਟ। ਬਰਿੰਦਰ ਸਿੰਘ ਦੀ ਜਿਹੜੀ ਐਪਲੀਕੇਸ਼ਨ ਹੈ ਉਹ ਸਪਾਊਸ ਓਪਨ ਵਰਕ ਪਰਮਿਟ ਦੀ ਹੈ। ਐਪਲੀਕੇਸ਼ਨ 29 August ਨੂੰ ਸਬਮਿਟ ਹੁੰਦੀ ਹੈ, ਬਾਇਓਮੈਟ੍ਰਿਕ 2 September ਨੂੰ ਹੁੰਦੇ ਨੇ, ਮੈਡੀਕਲ ਪਾਸ ਵੀ 2 September ਨੂੰ ਸੇਮ ਡੇ ਹੁੰਦਾ, ਅਤੇ ਉਸ ਤੋਂ ਬਾਅਦ ਜਿਹੜੀ ਇਹਨੂੰ 7 October ਨੂੰ ਓਰਿਜਿਨਲ ਪਾਸਪੋਰਟ ਰਿਕੁਐਸਟ ਸਟੂਡੈਂਟ ਨੂੰ ਆਉਂਦੀ ਹੈ। ਸੋ ਸਪਾਊਸ ਓਪਨ ਵਰਕ ਪਰਮਿਟ ਦਾ ਹਰ ਵਾਰ ਮੈਂ ਕਿਹਾ ਜਾਂਦਾ ਵੀ ਬਹੁਤ ਚੰਗਾ ਡਿਸੀਜ਼ਨ, ਬਹੁਤ ਚੰਗਾ ਰਿਜ਼ਲਟ ਜਿਹੜਾ ਆ ਰਿਹਾ ਜਿਨ੍ਹਾਂ ਦੇ ਸਪਾਊਸ 2022 ਇਨਟੇਕ ਦੇ ਵਿੱਚ ਆਪਣੀਆਂ ਕਲਾਸਾਂ ਸਟਾਰਟ ਕਰ ਚੁੱਕੇ ਨੇ, ਉਹਨਾਂ ਨੂੰ ਇੱਕ ਬੇਨਤੀ ਹੈ ਵੀ ਬੜਾ ਚੰਗਾ ਟਾਈਮ ਸਪਾਊਸ ਦਾ ਚੱਲ ਰਿਹਾ, ਉਸ ਟਾਈਮ ਨੂੰ ਹੱਥੋਂ ਲੰਘਣ ਨਾ ਦਿਓ, ਟਾਈਮ ਰਹਿੰਦੇ ਆਪਣੀ ਡਾਕੂਮੈਂਟ ਪ੍ਰਪੇਅਰ ਕਰੋ, ਟਾਈਮ ਰਹਿੰਦੇ ਆਪਣੀ ਐਪਲੀਕੇਸ਼ਨ ਸਬਮਿਟ ਕਰੋ, ਤਾਂ ਜੋ ਇਸ ਚੀਜ਼ ਦਾ ਬੈਨੀਫਿਟ ਤੁਸੀਂ ਲੈ ਸਕੋ। ਤੁਹਾਨੂੰ ਅਹਿਸਾਸ ਵੀ ਨਹੀਂ ਹੈ ਪਿੱਛੇ ਜੇ ਸਪਾਊਸ ਓਪਨ ਵਰਕ ਪਰਮਿਟ ਵਾਲਿਆਂ ਨੇ ਕਿੰਨਾ ਮਾੜਾ ਟਾਈਮ ਹੰਢਾਇਆ, 1.5-1.5 ਸਾਲ, 2-2 ਸਾਲ ਉਹਨਾਂ ਦੀ ਐਪਲੀਕੇਸ਼ਨ ਪ੍ਰੋਸੈਸ ਦੇ ਵਿੱਚ ਰਹੀ ਹੈ, ਅਤੇ 1.5-1.5 ਸਾਲ ਬਾਅਦ ਵੀ ਕਿਤੇ ਨਾ ਕਿਤੇ ਰਿਫਿਊਜ਼ਲ ਦਾ ਸਾਹਮਣਾ ਕਰਨਾ ਪਿਆ। ਉਹਨਾਂ ਦੇ ਵਾਈਫ ਜਾਂ ਉਹਨਾਂ ਦੇ ਸਪਾਊਸ ਕੈਨੇਡਾ ਸਟੱਡੀ ਤੋਂ ਵਰਕ ਪਰਮਿਟ 'ਤੇ ਆ ਗਏ ਸਨ, ਫਿਰ ਜਾ ਕੇ ਉਹਨਾਂ ਦਾ ਵੀਜ਼ਾ ਆਇਆ। ਹੁਣ ਅਗਰ 1 ਮਹੀਨੇ ਦੇ ਵਿੱਚ ਵੀਜ਼ੇ ਆ ਰਿਹਾ ਤਾਂ ਉਸ ਚੀਜ਼ ਦਾ ਬੈਨੀਫਿਟ ਲੈਣਾ ਚਾਹੀਦਾ। ਕਿਸੇ ਦੇ ਮਗਰ ਲਾ ਕੇ 1 semester ਬਾਅਦ ਲਾਵਾਂਗੇ ਜੀ, ਅਸੀਂ ਅਕਤੂਬਰ 'ਚ ਲਵਾਵਾਂਗੇ, ਅਸੀਂ ਦਸੰਬਰ 'ਚ ਲਾਵਾਂਗੇ, ਇਸ ਚੱਕਰਾਂ ਦੇ ਵਿੱਚ ਨਾ ਪਾਓ। ਇਮੀਗ੍ਰੇਸ਼ਨ ਤੁਹਾਡੇ ਅਕੋਰਡਿੰਗ ਨਹੀਂ ਚੱਲੇਗਾ, ਤੁਹਾਨੂੰ ਇਮੀਗ੍ਰੇਸ਼ਨ ਦੇ ਅਕੋਰਡਿੰਗ ਚੱਲਣਾ ਪਊਗਾ। ਇੱਕ ਵਾਰ ਵੀਜ਼ਾ ਲੈ ਕੇ ਰੱਖ ਲਓ, ਜਾਣਾ ਕਰਨਾ ਤੁਹਾਡੀ ਮਰਜ਼ੀ ਹੈ, ਜੇ ਨਹੀਂ ਵੀ ਜਾਣਾ 2 ਮਹੀਨੇ ਲੇਟ ਚੱਲ ਜਾਓ, ਬਟ ਇੱਕ ਵਾਰ ਅਪਰੂਵਲ ਸਪਾਊਸ ਓਪਨ ਵਰਕ ਪਰਮਿਟ ਦੀ ਤੁਹਾਡੇ ਹੱਥ ਵਿੱਚ ਹੋਊਗੀ ਤਾਂ ਤੁਹਾਡਾ ਹੀ ਇਸ ਵਿੱਚ ਬੈਨੀਫਿਟ ਹੈ। ਅਗਲੀ ਐਪਲੀਕੇਸ਼ਨ ਜਸਪ੍ਰੀਤ ਸਿੰਘ ਸਿੱਧੂ ਦੀ ਹੈ, ਇਹਨਾਂ ਦਾ ਵੀ ਸਪਾਊਸ ਓਪਨ ਵਰਕ ਪਰਮਿਟ ਹੈ। ਐਪਲੀਕੇਸ਼ਨ 3 September 2022 ਨੂੰ ਸਬਮਿਟ ਹੁੰਦੀ ਹੈ, ਮੈਡੀਕਲ ਪਾਸ 15 September ਨੂੰ ਹੁੰਦਾ, ਅਤੇ ਉਸ ਤੋਂ ਬਾਅਦ 7 October ਨੂੰ ਓਰਿਜਨਲ ਪਾਸਪੋਰਟ ਰਿਕੁਐਸਟ ਆਉਂਦੀ ਹੈ। ਜਸਪ੍ਰੀਤ ਦੀ ਪਹਿਲਾਂ ਇੱਕ ਰਿਫਿਊਜ਼ਲ ਸੀਗੀ ਸਪਾਊਸ ਓਪਨ ਵਰਕ ਪਰਮਿਟ ਦੀ, ਰਿਫਿਊਜ਼ਲ ਤੋਂ ਬਾਅਦ ਇਹਨਾਂ ਦੀ ਐਪਲੀਕੇਸ਼ਨ ਸਬਮਿਟ ਹੋਈ ਹੈ, ਤਾਂ ਇਹਨਾਂ ਦੀ 2nd time ਜਿਹੜੀ ਇਹਨਾਂ ਨੂੰ ਓਰਿਜਨਲ ਪਾਸਪੋਰਟ ਰਿਕੁਐਸਟ ਆਈ ਹੈ, ਉਹ ਵੀ ਜਿਹੜੀ ਆਪਾਂ ਦੇਖ ਸਕਦੇ ਹਾਂ ਵੀ ਟੋਟਲ 1 ਮਹੀਨੇ ਅਤੇ 3 ਦਿਨਾਂ ਦੇ ਵਿੱਚ ਜਿਹੜੀ ਇਹਨਾਂ ਨੂੰ ਸਪਾਊਸ ਓਪਨ ਵਰਕ ਪਰਮਿਟ ਦੀ ਪਾਸਪੋਰਟ ਰਿਕੁਐਸਟ ਆਈ ਹੈ। ਉਸ ਤੋਂ ਬਾਅਦ ਦੀ ਐਪਲੀਕੇਸ਼ਨ ਜਸਵੀਰ ਕੌਰ ਦੀ ਹੈ, ਜਸਵੀਰ ਕੌਰ ਦੀ ਵਿਜ਼ਟਰ ਵੀਜ਼ਾ ਦੀ ਪਾਸਪੋਰਟ ਰਿਕੁਐਸਟ ਹੈ।
ਇਹਨਾਂ ਦਾ 6 ਦਿਨਾਂ ਦੇ ਵਿੱਚ ਕੈਨੇਡਾ ਵਿਜ਼ਟਰ ਵੀਜ਼ਾ ਅਪਰੂਵ ਹੋਇਆ। ਐਂਡ ਉਸ ਤੋਂ ਬਾਅਦ ਮੇਵਾ ਸਿੰਘ ਹੈ, ਇਹਨਾਂ ਦੀ ਵੀ ਜਿਹੜੀ 6 ਦਿਨਾਂ ਦੇ ਵਿੱਚ ਇਹਨਾਂ ਦਾ ਜਿਹੜਾ ਕੈਨੇਡਾ ਦਾ ਵਿਜ਼ਟਰ ਵੀਜ਼ਾ ਅਪਰੂਵ ਹੋਇਆ, ਤਾਂ 1 ਅਕਤੂਬਰ ਨੂੰ ਇਹਨਾਂ ਦੀ ਜਿਹੜੀ ਐਪਲੀਕੇਸ਼ਨ ਸਬਮਿਟ ਹੁੰਦੀ ਹੈ ਅਤੇ 7 ਅਕਤੂਬਰ ਨੂੰ ਇਹਨਾਂ ਨੂੰ ਓਰਿਜਨਲ ਪਾਸਪੋਰਟ ਰਿਕੁਐਸਟ ਆਉਂਦੀ ਹੈ 1 ਅਕਤੂਬਰ ਨੂੰ ਸਬਮਿਟ ਹੋ ਕੇ, ਤਾਂ 6 ਤੋਂ 7 ਦਿਨਾਂ ਦੇ ਵਿੱਚ ਕੈਨੇਡਾ ਵਿਜ਼ਟਰ ਵੀਜ਼ਾ ਮਿਲਿਆ। ਸੋ ਇਹ ਸਪਾਊਸ ਦੀ ਵੀ ਆਪਾਂ ਗੱਲ ਕੀਤੀ ਹੈ, ਸਟੂਡੈਂਟ ਦੀ ਵੀ ਅਤੇ ਵਿਜ਼ਟਰ ਵੀਜ਼ਾ ਦੀ ਵੀ, ਕਿਤੇ ਨਾ ਕਿਤੇ ਰਿਜ਼ਲਟ ਜਿਹੜੇ ਚੰਗੇ ਆ ਰਹੇ ਨੇ, ਕੈਨੇਡਾ ਵਾਪਸ ਟਰੈਕ 'ਤੇ ਆ ਰਿਹਾ। ਫਿਲਹਾਲ ਸਪਾਊਸ ਦਾ ਅਤੇ ਵਿਜ਼ਟਰ ਦਾ ਤਾਂ ਪਹਿਲਾਂ ਵੀ ਚੰਗਾ ਰਿਜ਼ਲਟ ਸੀ, ਕਿਤੇ ਨਾ ਕਿਤੇ ਸਟੂਡੈਂਟ ਦਾ ਰਿਜ਼ਲਟ ਮਾੜਾ ਸੀ, ਜੋ ਵਾਪਸ ਮੁੜ ਲੀਹ 'ਤੇ ਆ ਰਿਹਾ। ਹਰ ਵਾਰ ਮੈਂ ਕਹਿੰਦਾ ਵੀ ਕਿਹਾ ਜਾ ਰਿਹਾ, ਸਪਤੰਬਰ ਜਾਂ ਅਗਸਤ ਦੇ ਵਿੱਚ ਜਿਹੜੀਆਂ ਐਪਲੀਕੇਸ਼ਨਾਂ ਲੱਗੀਆਂ ਉਹਨਾਂ ਦੇ ਡਿਸੀਜ਼ਨ ਪੋਜ਼ਿਟਿਵ ਆਉਣਗੇ, ਅਤੇ ਜ਼ਿਆਦਾਤਰ ਆ ਵੀ ਰਹੇ ਆ। ਧੰਨਵਾਦ।